ਆਵਾਜ਼ ਸੁਣ ਰਹੇ ਹੋ ਤਰੀਕੇ ਨਾਲ? ਤੇ ਮੈਂ ਤੁਹਾਡੇ ਤੋਂ ਪਹਿਲਾ ਸਵਾਲ ਪੁੱਛੂੰਗੀ, ਇਹ ਹੈ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ ਇਹ ਜਾਣਨ ਤੋਂ ਬਾਅਦ ਵੀ ਤੁਹਾਡੇ ਭਾਈ ਤੁਹਾਡੀ ਭਾਲ ਕਰ ਰਹੇ ਸੀ ਤੇ ਤੁਸੀਂ ਉਹਨਾਂ ਨੂੰ ਇੰਨੇ ਸਾਲਾਂ ਬਾਅਦ ਮਿਲ ਸਕੇ ਹੋ? ਤੁਹਾਨੂੰ ਇਹ ਜਾਣ ਕੇ ਕਿਹੋ ਜਿਹਾ ਲੱਗਿਆ ਵੀ ਤੁਹਾਡੀ ਭਾਲ ਕਰ ਰਹੇ ਸੀਗੇ? ਜਿਵੇਂ ਬਾਬਾ ਜੀ ਬਹੁਤ ਚੰਗਾ ਲੱਗਿਆ। ਤੁਹਾਨੂੰ ਪਤਾ ਕਿੱਥੋਂ ਲੱਗਿਆ ਵੀ ਤੁਹਾਡੀ ਭਾਲ ਕਰ ਰਹੇ ਨੇ? ਸਾਨੂੰ ਪਤਾ ਜੀ ਹੌਲੀ ਹੌਲੀ ਉਹਨਾਂ ਨੇ ਮੇਰੀਆਂ ਫੋਟੋਆਂ ਪਾਈਆਂ ਸੀ ਉੱਧਰ। ਹਾਂਜੀ, ਬਚਪਨ ਦੀਆਂ ਮੈਂ ਚਿੱਠੀਆਂ ਪਾਉਣ ਲੱਗ ਪਿਆ ਹਾਂਜੀ। ਤੇ ਸਾਨੂੰ ਕੋਈ ਸਵਾਲ ਨਹੀਂ ਆਇਆ। ਅੱਛਾ, ਮੁੜ ਕੇ ਉਹ ਉੱਥੋਂ ਹੋਰ ਪਿੰਡ ਵੱਗ ਗਏ, ਮੈਂ ਉੱਥੇ ਪਾਈ ਗਿਆ ਤੇ ਹੌਲੀ ਹੌਲੀ ਇਹ ਜਿਹੜੇ ਡਾਕਟਰ ਹੈਗੇ ਹਾਂਜੀ ਜਾਂ ਡਾਕਟਰ ਹਾਂਜੀ ਇਹਦਾ ਸਾਧੂ ਰਹਿੰਦਾ ਸੀ, ਸਾਡੂ ਜਿਹੜਾ ਮੇਰਾ ਦੋਤਾ ਸੀ ਹਾਂਜੀ। ਉਹ ਪੜ੍ਹਿਆ ਲਿਖਿਆ ਸੀ। ਅੱਛਾ ਉਹਨੇ ਉਹਦੇ ਕੋਲੇ ਗੱਲ ਕਰੀ, ਉਹਨੇ ਕਹਾ ਪੱਤਰਕਾਰਾਂ ਨੂੰ ਕਿਹਾ ਹਾਂਜੀ ਵੀ ਉਹਨੇ ਪੁੱਛਿਆ ਫਿਰ ਵੀ ਉੱਧਰ ਸਾਡੇ ਕੋਲ ਰਹਿੰਦਾ ਹਾਂਜੀ ਸੀਰੇ ਨੂੰ ਪੁੱਛਿਆ ਹਾਂਜੀ ਜੀ, ਫਿਰ ਉਹ ਗਾਹਾਂ ਦੀ ਗਾਹਾਂ ਗੱਲ ਉਹ ਕਹਿੰਦਾ ਵੀ ਸਾਡੀ ਗੱਲ ਕਰਾਓ। ਹੂੰ ਫਿਰ ਇਹਨੇ ਉੱਥੋਂ ਇਹ ਕੈਨੇਡਾ 'ਚ ਗਿਆ ਵਾ ਸੀ, ਕਹਿੰਦਾ ਜੀ ਮੈਂ ਦੂਰ ਰਹਿਣਾ, ਉਹਦੇ ਪਿੰਡ ਦਾ ਬੰਦਾ ਜੀ। ਇਹਨੇ ਫਿਰ ਪਿੰਡ ਦਾ ਉਹ ਪ੍ਰਧਾਨ ਹੈ ਗੁਰਦੁਆਰੇ 'ਚ ਰਹਿੰਦਾ ਸੀ, ਹਾਂਜੀ ਉਹਨੂੰ ਕਿਹਾ, ਉਹ ਮੇਰੇ ਕੋਲ ਆ ਗਿਆ। ਹਾਂਜੀ ਪਤਾ ਲੱਗ ਗਿਆ ਤੇ ਤੂੰ ਜਾਣਾ ਨਹੀਂ ਕਿਸੇ ਪਾਸੇ, ਆਪਣੇ ਕੋਲੇ ਫੋਨ ਆਊਗਾ। ਫਿਰ ਸਾਡਾ ਦੂਜਾ ਦਿਨ 1 ਵਜੇ ਆ ਗਿਆ ਤੇ ਫਿਰ ਅਸੀਂ ਗੱਲਬਾਤ ਕਰੀ ਤੇ ਹੁਣ ਫੋਨਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਸੀ ਤੇ ਫੋਟੋ ਵੇਖੀ ਸੀ ਤੇ ਮੈਂ ਸਿਆਣ ਲਿਆ, ਮੈਨੂੰ ਸਿਆਣ ਲਿਆ। ਉਹ 10 ਸਾਲ ਵੱਡਾ ਸੀ ਮੈਨੂੰ। ਅੱਛਾ 10 ਸਾਲ? ਹਾਂ ਅੱਛਾ 10 ਸਾਲ ਵੱਡੇ ਸੀ। ਹਾਂ, ਤੇ ਮੈਂ ਉਦੋਂ 6 ਮਹੀਨਿਆਂ ਦਾ ਸੀ 6 ਮਹੀਨੇ ਦੇ ਸੀ। ਜਦੋਂ ਅਸੀਂ ਵਿਛੜ ਗਏ, ਠੀਕ ਹੈ ਰੌਲੇ ਵੇਲੇ। ਰੌਲੇ ਵੇਲੇ। ਉਹ ਮੇਰੀ ਮਾਂ ਹਾਂਜੀ ਇੱਥੇ ਮਿਲਣ ਆਈ ਸੀ, ਹਾਂਜੀ ਇੱਥੇ ਮੇਰੇ ਨਾਨਕੇ ਆ, ਹਾਂਜੀ ਹਾਂਜੀ ਤੇ ਜਦੋਂ ਮਿਲਣ ਆਈ ਸੀ ਉੱਧਰ ਰੌਲਾ ਪਿਆ। ਠੀਕ। ਉੱਧਰੋਂ ਲੰਘ ਗਏ, ਉੱਧਰ ਹੀ ਲੰਘ ਗਏ ਉਹ, ਅਸੀਂ ਇੱਥੇ ਰਹਿ ਗਏ ਹਾਂਜੀ ਤੇ ਸਾਨੂੰ ਲੋਕਾਂ ਨੇ ਸਾਂਭਿਆ ਮੇਰੀ ਮਾਂ ਨੂੰ, ਤੇ ਉਹਦਾ ਦਿਮਾਗ ਹਿੱਲ ਗਿਆ ਵੀ ਕੋਈ ਸਾਰੇ ਮਰ ਗਏ। ਉੱਥੇ ਨਹਿਰ ਆ, ਹਾਂਜੀ ਉਹਦੇ ਵਿੱਚ ਛਾਲ ਮਾਰੀ। ਫਿਰ ਲੋਕਾਂ ਨੇ ਕੀ ਕਰਿਆ, ਲਾਟਣਾ ਲੈ ਕੇ ਘਰੋਂ ਪੈੜ ਲੈ ਕੇ ਗਏ ਉਹ ਵੀ। ਫਿਰ ਦੇਖਿਆ ਵੀ ਕਿਵੇਂ ਡਿੱਗੀ ਆ, ਕਿੱਧਰ ਨੂੰ ਮੂੰਹ ਕਰਕੇ ਡਿੱਗੀ ਆ, ਪੁੱਠੀ ਡਿੱਗੀ ਆ। ਉੱਥੇ ਫਿਰ ਉਹਨਾਂ ਨੂੰ ਝਾਈ ਸੂਈ ਨਹੀਂ ਤੇ ਉਹ ਉੱਥੋਂ ਜੁੱਤੀ ਚੱਕ ਕੇ ਪਿੰਡ ਆ ਗਏ। ਫਿਰ ਉਹਨਾਂ ਨੇ ਮੈਨੂੰ ਚੱਕਿਆ ਆ ਕੇ ਅੱਛਾ ਸਾਡੇ ਘਰੋਂ, ਹਾਂਜੀ ਮੈਂ ਇਕੱਲੇ ਹੀ ਰੋਈ ਜਾਂਦਾ ਸੀ। ਹਾਂਜੀ ਉਹਨਾਂ ਨੇ ਸੰਭਾਲ ਕਰੀ ਪੂਰੀ। ਫਿਰ ਉਹ ਜਿਹੜੇ ਮੇਰੇ ਮਾਮੇ ਸੀ ਨਾ ਸਾਡੀ ਸਕੀਨੀ ਚੋਂ ਆ, ਤੇ ਉਹਨਾਂ ਨੇ ਮੈਨੂੰ ਉਹਨਾਂ ਨੂੰ ਦੇ ਦਿੱਤਾ। ਉਹਨਾਂ ਦੇ ਹੁਣ ਉਹ ਤਾਂ ਮਰ ਮੁਰ ਗਏ, ਉਹਨਾਂ ਦੇ ਕਹਾ ਜਿਹੜੀ ਲਾਲ ਹੈ ਮੇਰੇ ਭਤੀਜੇ ਲੱਗ ਗਿਆ, ਉਹਨਾਂ ਕੋਲ ਰਹਿਣਾ ਵਾ। ਤੇ ਪਿੰਡ ਨੇ ਮੇਰਾ ਬਹੁਤ ਜ਼ਿਆਦਾ ਕਰਿਆ, ਪਿੰਡ ਨੇ ਸਾਹਮਣੇ। ਹਾਂ ਬਹੁਤ ਜ਼ਿਆਦਾ ਕਰਿਆ, ਸਾਂਭਿਆ ਮੈਨੂੰ। ਐ ਪਤਾ ਤੁਹਾਡੀ ਮਾਂ ਦੇ ਵਿਛੋੜੇ ਤੋਂ ਬਾਅਦ ਤੁਸੀਂ ਉਸ ਗਮ ਦੇ ਵਿੱਚੋਂ ਕਿਵੇਂ ਨਿਕਲ ਸਕੇ ਹੋ? ਤੁਹਾਨੂੰ ਮਤਲਬ ਬਹੁਤ ਤੁਸੀਂ ਛੋਟੇ ਸੀਗੇ। ਹਾਂ ਨਿੱਕੇ ਪਰ- ਸੁਰਤ ਨਹੀਂ ਸੀ। ਹਾਂਜੀ ਸੁਰਤ ਨਹੀਂ ਸੀਗੀ, ਪਰ ਜੋ ਤੁਹਾਨੂੰ ਦੱਸਿਆ ਗਿਆ ਵੀ ਆ ਹੋਇਆ ਹਾਂ। ਫਿਰ ਤੁਸੀਂ ਉਸ ਚੀਜ਼ ਨਾਲ ਕਿਵੇਂ ਆਪਣੇ ਆਪ ਨੂੰ ਸੰਭਾਲਿਆ ਹੈ? ਇਹ ਕਿਵੇਂ ਜੀ? ਇਹ ਪੁੱਛਦੀ ਆ ਵੀ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਮਾਤਾ ਵੀ ਬੇਬੇ ਵੀ ਨਹੀਂ ਸੀਗੀ ਮੇਰੀ, ਜਾਂ ਜਦੋਂ ਤੁਹਾਨੂੰ ਕਹਾਣੀ ਦੱਸੀ ਲੋਕਾਂ ਨੇ ਵੀ ਐਦਾਂ ਹੋਇਆ ਭਾਈ ਤੇਰੇ ਪਰਿਵਾਰ ਨਾਲ, ਫਿਰ ਤੁਸੀਂ ਆਪਣੇ ਆਪ ਨੂੰ ਸੰਭਿਆ ਕਿਵੇਂ? ਕਿਵੇਂ ਤੁਹਾਡੀ ਜ਼ਿੰਦਗੀ ਦੀ ਘਾਲਣਾ ਸੀਗੀ, ਫਿਰ ਪਰਿਵਾਰ ਮੈਨੂੰ- ਤੋਂ ਬਿਨਾਂ ਕਿਵੇਂ ਫਿਰ ਮਹਿਸੂਸ ਮੈਨੂੰ ਹੋਇਆ? ਲੋਕਾਂ ਨੇ ਉਹ ਕਰਿਆ ਤੇ ਮੈਂ ਫਿਰਦਾ ਰਿਹਾ। ਫਿਰ ਮੈਂ ਹੌਲੀ ਹੌਲੀ ਗੱਭਰੂ ਹੋ ਗਿਆ, ਫਿਰ ਮੈਂ ਕੰਮ ਧੰਦਾ ਕਰਨ ਲੱਗ ਗਿਆ ਤੇ ਲੋਕਾਂ ਨੇ ਮੇਰਾ ਬਹੁਤ ਰੱਖਿਆ। ਐਂ ਚੀਜ਼ ਹੋਈ। ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਉਧਰ ਚਲੇ ਗਏ। ਕਦੋਂ ਕੋ ਪਤਾ ਲੱਗਿਆ ਤੁਹਾਨੂੰ? ਸਾਨੂੰ ਬਾਵਾ ਚਿਰ ਬਾਅਦ ਪਤਾ ਲੱਗਿਆ ਜਦੋਂ ਫੋਟੋਆਂ ਆਈਆਂ। ਫੋਟੋ ਆਈਆਂ ਹਾਂ, ਮਤਲਬ? ਹੋ ਗਏ 20 ਸਾਲ ਫੋਟੋਆਂ ਮੇਰੀਆਂ ਉਹ ਘਰੇ ਪਈਆਂ ਸਾਂਭੀਆਂ। ਹਾਂਜੀ ਉਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੀ ਕੋਈ ਐਵੇਂ ਪਰਿਵਾਰ ਸੀ? ਜਿਹੜੀ ਸਾਡੀ ਮੇਰੀ ਮਾਮੀ ਸੀ ਨਾ, ਹਾਂਜੀ ਉਹਨੇ ਦੱਸਿਆ ਮੈਨੂੰ ਵੀ ਆਹ ਤੇਰਾ ਭਰਾ ਹੈਗਾ, ਆਹ ਤੇਰੀ ਭਰਜਾਈ ਆ, ਆਹ ਤੇਰੀ ਭੈਣ ਆ। ਹਾਂਜੀ ਜਿਹੜੇ ਹੋਰ ਸੀ ਘਰਾਂ ਦੇ ਉਹ ਵੀ ਜਾਣਦੀ ਸੀ, ਉਹ ਸਾਰੇ ਦੱਸਿਆ ਮੈਨੂੰ ਤੇਰਾ ਆਹ ਲੱਗਦਾ ਆਹ ਲੱਗਦਾ, ਅੱਛਾ। ਆਹ ਚੀਜ਼ ਹੋਈ। ਤੇ ਤੁਸੀਂ ਉਦੋਂ ਹੀ ਉਹਨਾਂ ਦੀ ਭਾਲ ਸ਼ੁਰੂ ਕਰਤੀ ਸੀਗੀ? ਹਾਂ ਉਹ ਤੋਂ ਬਾਅਦ ਕਰੀ ਸੀਗੀ ਹਾਂਜੀ ਤੇ ਉਹ ਬੰਦਾ ਜਿਹੜਾ ਉਹਨੇ ਸਾਨੂੰ ਚੱਜ ਨਾਲ ਰਾਹ ਨਹੀਂ ਦਿੱਤਾ। ਭਾਲ ਮੈਂ ਚਿੱਠੀਆਂ ਹੀ ਪਾਈ ਦੀਆਂ, ਜਿੱਥੋਂ ਰਹਿੰਦੇ ਸੀ ਪਹਿਲਾਂ ਉੱਥੋਂ ਹੋਰ ਪਿੰਡ ਵਗ ਗਏ,
ਉੱਥੇ ਜ਼ਮੀਨ ਮਿਲੀ ਆ, ਉੱਥੇ ਘਰ ਪਾ ਲਿਆ। ਤੇ ਮੈਂ ਉਹ ਜਿੱਥੇ ਪਹਿਲਾਂ ਰਹਿੰਦੇ ਸੀ ਅਸੀਂ ਚਿੱਠੀਆਂ ਉੱਥੇ ਨੂੰ ਪਾਈ। ਜਦੋਂ ਫਿਰ ਕੋਈ ਪਤਾ ਨਾ ਲੱਗਿਆ ਫਿਰ ਮੈਂ ਚੁੱਪ ਕਰ ਗਿਆ। 2-3 ਸਾਲ ਆਈ ਚੁੱਪ ਨਹੀਂ ਗਿਆ। ਤੇ ਜਿਹੜਾ ਕੋਈ ਮਾੜਾ ਮੋਟਾ ਉਧਰੋਂ ਆਉਂਦਾ ਜਾਂਦਾ ਸੀ ਉਹ ਦੱਸ ਦਿੰਦਾ ਸੀ ਵੀ ਹੈਗੇ ਆ ਹੈਗੇ ਆ। ਫਿਰ ਹੌਲੀ ਹੌਲੀ ਇਹ ਸੀਰੇ ਦੇ ਸਾਧੂ ਨਾਲ ਜਿਹੜਾ ਮੇਰਾ ਦੋਹਤਾ ਸੀ ਉਹ ਪੜ੍ਹਿਆ ਲਿਖਿਆ ਸੀ, ਉਹਨੇ ਗੱਲ ਕਰੀ ਆ ਸਾਰਿਆਂ ਕੋਲੇ। ਫਿਰ ਮੈਨੂੰ ਭਾਲਿਆ ਉਹਨਾਂ ਨੇ, ਫਿਰ ਮੈਨੂੰ ਅਸਲੀ ਫਿਰ ਪਤਾ ਲੱਗਿਆ। ਫਿਰ ਮੋਬਾਈਲਾਂ ਦੇ ਵਿੱਚ ਹਰ ਗੱਲਾਂ ਹੁੰਦੀਆਂ ਰਹਿੰਦੀਆਂ। ਨੱਤੀ ਫੋਨ ਲਾ ਲੈਂਦੇ ਸੀ, ਮੈਂ ਲਾ ਲੈਂਦਾ ਸੀ, ਇਹ ਲਾ ਲੈਂਦਾ ਸੀ। ਤੇ ਫਿਰ ਸਾਰਿਆਂ ਕੋਲੇ ਸਾਡੇ ਮੈਂ ਨੰਬਰ ਦੇ ਕੇ 2 ਦਿਨ ਘਰਾਂ ਨੂੰ ਸਾਰੀ ਗੱਲ ਕਰਾਂ ਦੀ। ਪਟਵਾਰੀ ਦਾ ਨਾਲ ਮੈਂ ਰਹਿੰਦਾ ਸੀ ਤੇ ਉਹ ਮੁੰਡਾ ਫੋਨ ਲਾ ਲੈਂਦਾ ਸੀ, ਆ ਜਾਓ ਤੇਰਾ ਫੋਨ ਆਇਆ। ਇਹ ਗੱਲਬਾਤ ਹੋ ਜਾਂਦੀ ਸੀ। ਤੁਹਾਨੂੰ ਪਤਾ ਲੱਗ ਜਾਂਦਾ ਸੀ ਵੀ ਉਧਰੋਂ ਫੋਨ ਆਇਆ। ਫਿਰ ਪਤਾ ਲੱਗੀ ਗਿਆ ਤੇ ਮੈਂ ਵਿੱਚੇ ਸਿਆਲ ਲਿਆ। ਸਾਰਾ ਗੱਲ ਹੋ ਗਈ ਨਾ ਸਾਡੀ ਆ ਵੀ ਜੀ। ਫਿਰ ਉਹ ਜਦੋਂ ਆਇਆ ਮੈਂ ਦੂਰੋਂ ਸਿਆਲ ਲਿਆ ਸੀ, ਫੜੀ ਜਾਂਦੇ ਸੀ ਉਹਨੂੰ। ਅਸੀਂ ਦੂਰ ਬੈਠੇ ਸੀ ਗੁਰਦੁਆਰੇ 'ਚ। ਤੇ ਫਿਰ ਗੱਲ ਨੂੰ ਚਿਮੜ ਗਿਆ। ਤੁਹਾਨੂੰ ਵੈਸੇ ਜਦੋਂ ਤੁਹਾਨੂੰ ਨਹੀਂ ਪਤਾ ਸੀ ਇਸ ਚੀਜ਼ ਬਾਰੇ ਵੀ ਤੁਹਾਡੀ ਕੋਈ ਭਾਲ ਕਰ ਰਿਹਾ, ਪਰ ਤੁਹਾਨੂੰ ਉਮੀਦ ਸੀਗੀ ਵੀ ਹਾਂ ਵੀ ਉਧਰੋਂ ਵੀ ਤੁਹਾਨੂੰ ਕੋਈ ਲੱਭ ਰਿਹਾ ਹੋਊਗਾ, ਵੀ ਤੁਹਾਡਾ ਉਧਰ ਵੀ ਕੋਈ ਪਰਿਵਾਰ ਹੋਊਗਾ ਜਿਹੜਾ ਕਿ ਤੁਹਾਨੂੰ ਲੱਭ ਰਿਹਾ? ਪਹਿਲਾਂ ਮੈਨੂੰ ਕੋਈ ਮਾਇਜ ਨਹੀਂ ਸੀ ਹਾਂਜੀ ਵੀ ਹੋਣਾ ਨਹੀਂ। ਹਾਂਜੀ ਚਿੱਠੀ ਦਾ ਮੋੜ ਕੋਡ ਨਹੀਂ ਆਇਆ ਵੀ ਉਹੀ ਕਹਿਤਾ ਕਿਸੇ ਨੇ ਵੀ ਹੈਗੇ। ਫਿਰ ਹੌਲੀ ਹੌਲੀ ਇਸ ਤਰ੍ਹਾਂ ਪਤਾ ਲੱਗਿਆ। ਇਹ ਡਾਕਟਰ ਨੂੰ ਪਤਾ ਸਾਰਾ, ਇਹਨੂੰ ਪੁੱਛ ਲਓ ਜਿਹੜੀ ਗੱਲ ਹੋਈ ਹੈ, ਠੀਕ ਹੈ ਨਾ। ਹਾਂਜੀ ਇਹਨਾਂ ਨੇ ਹੁਣ ਮੈਨੂੰ ਮਿਲਾਇਆ। 15-20 ਬੰਦੇ ਗਏ ਸੀ ਪਿੰਡੋਂ, ਹਾਂਜੀ ਬੁੜੀਆਂ ਵੀ ਸੀ, ਹਾਂਜੀ ਤੇ ਮੈਨੂੰ ਉੱਥੇ ਲੈ ਕੇ ਗਏ। ਇਹਨਾਂ ਨੇ ਕਿਸੇ ਨੇ ਨਹੀਂ ਸੀ ਜਾਣਾ। ਮੇਰੇ ਸਬੱਬ ਨਾਲ ਹੀ ਤਿਆਰ ਹੋ ਗਏ ਕਿ ਵੀ ਮਿਲਾ ਕੇ ਲਿਆਉਣਾ। ਫਿਰ ਗੁਰਦੁਆਰੇ ਦਾ ਸਾਡਾ ਲੱਗਿਆ ਸੀ, ਉੱਥੇ ਉਹ ਆ ਗਏ। ਇਹਨੇ ਫੋਨ ਕਰਤਾ ਵੀ ਅਸੀਂ ਉੱਥੇ ਆਵਾਂਗੇ। ਉਹ ਕਹਿੰਦੇ ਵੀ ਤੁਸੀਂ ਉੱਥੇ ਆ ਜਾਓ, ਅਸੀਂ ਉੱਥੇ ਸਾਰੇ ਆਵਾਂਗੇ। ਫਿਰ ਉਹ ਬੱਸ ਭਰ ਕੇ ਲਿਆਈ। ਬਹੁਤ ਜ਼ਿਆਦਾ ਸੀ, ਪਿੰਡ ਦੇ ਲੋਕ ਵੀ ਸੀਗੇ ਉੱਥੋਂ ਦੇ। ਹਾਂਜੀ ਉੱਥੋਂ ਦੇ ਤੇ ਫਿਰ ਅਸੀਂ ਉੱਥੇ ਸਾਰੇ ਮਿਲੇ ਗਏ। 5-4 ਘੰਟੇ ਸਾਡਾ ਟਾਈਮ ਲੱਗਿਆ। ਤੇ ਪਰ ਉਹ ਰੋਣੋਂ ਨਹੀਂ ਹੱਥੇ ਗੱਲ ਮੇਰੀ ਕੋਈ ਹੋਈ ਨਹੀਂ ਉਹਨਾਂ ਨਾਲ। ਹੁਣ ਮੈਂ ਤਾਂ ਹੀ ਕਹਿਣਾ ਵੀ ਮੇਰਾ ਵੀਜ਼ਾ ਲੱਗ ਜੇ, ਮਹੀਨਾ ਰਵਾਂ ਉੱਧਰ, ਗੱਲਬਾਤ ਕਰਾਂ ਸਾਰਿਆਂ ਨਾਲ, ਪਤਾ ਲੱਗ ਜੇ ਮੈਨੂੰ। ਤੇ ਮੈਂ ਤਾਂ ਕਹਿਣਾ ਸਰਕਾਰਾਂ ਨੂੰ ਵੀ ਸਭ ਦਾ ਹੀ ਹੋ ਜੇ। ਹਾਂਜੀ ਸਾਡਾ ਉਮੀਦ ਵੀਜ਼ਾ ਇਹੀ ਰਹੂਗੀ। ਜ਼ਰੂਰ ਹੀ ਲੱਗਣਾ ਚਾਹੀਦਾ, ਉਹਨਾਂ ਦਾ ਵੀ ਲੱਗਣਾ ਚਾਹੀਦਾ, ਮੇਰਾ ਵੀ ਲੱਗੇ। ਤੇ ਜਿਹੜੇ ਕੋਈ ਹੋਰ ਵਿਛੜਿਆ ਉਹਨਾਂ ਦਾ ਵੀ ਹੋ ਜੇ ਕੰਮ, ਸਭ ਦਾ, ਸਾਰਿਆਂ ਦਾ ਹੋ ਮੈਂ ਤਾਂ ਇਹ ਬੇਨਤੀ ਕਰਦਾ। ਹਾਂਜੀ ਤੁਹਾਡੇ ਖਿਆਲ ਦੇ ਵਿੱਚ ਕਦੇ ਐਵੇਂ ਨਹੀਂ ਆਇਆ ਹੈਗਾ ਵੀ ਤੁਹਾਡਾ ਖੁਦ ਦਾ ਵੀ ਇੱਕ ਪਰਿਵਾਰ ਹੋਵੇ? ਤੁਸੀਂ ਆਹ ਵਿਆਹ ਸਵਾਲ- ਬਾਰੇ ਨਹੀਂ ਸੋਚਿਆ ਸਵਾਲ ਦਾ ਕਦੇ? ਜਵਾਬ ਵਿਆਹ ਬਾਰੇ, ਪਰਿਵਾਰ ਬਾਰੇ ਸੋਚਿਆ ਨਹੀਂ ਕਦੇ? ਮੈਂ ਨਹੀਂ ਸੋਚਿਆ, ਮੈਂ ਕਰਾਇਆ ਹੀ ਨਹੀਂ। ਜ਼ੋਰ ਬਹੁਤ ਲਾਇਆ ਸੀ ਅੱਛਾ ਜੀ। ਉਹਨਾਂ ਨੇ, ਮੇਰੇ ਮਾਮਿਆਂ ਨੇ, ਹੂੰ ਪਿੰਡ ਨੇ ਵੀ ਕਿਹਾ ਸੀ, ਲੋਕਾਂ ਨੇ ਹੂੰ ਵੀ ਤੇਰਾ ਘਰ ਪਾ ਜਾਾਂਗੇ ਅੱਡ, ਹੂੰ ਤੇ ਵਿਆਹ ਹੋਣਾ ਚਾਹੀਦਾ। ਹੂੰ ਮੈਂ ਕਿਹਾ ਮੈਂ ਇਹ ਪਿੰਡ ਦੇ ਵਿੱਚ ਪਾਲਿਆ, ਮੈਨੂੰ ਹੂੰ ਮੈਂ ਨਹੀਂ ਮੈਂ ਕਰਾਉਣਾ। ਠੀਕ ਹੈ, ਚਲੋ ਆਪਣਾ ਫੈਸਲਾ, ਤੁਸੀਂ ਫੈਸਲੇ ਤੇ ਡਿੱਗ ਰਹੇ। ਵਧੀਆ ਲੱਗਾ ਕਿਉਂਕਿ ਕਈ ਵਾਰ ਇੱਕ ਬੰਦੇ ਨੂੰ ਪਰਿਵਾਰ ਪਾਲਦਾ ਹੈ, ਬੰਦਾ ਪਰਿਵਾਰ ਨੂੰ ਪਾਲਦਾ, ਵੀ ਪਿੰਡ ਨੇ ਇੱਕ ਬੱਚਾ ਪਾਲਿਆ, ਹੁਣ ਸਾਰਾ ਪਿੰਡ ਤੁਹਾਡਾ ਪਰਿਵਾਰ। ਆਇਆ ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਹੁਣ ਐਂ ਵੀ ਆ ਵੀ ਮੈਂ ਉਹਨਾਂ ਨੂੰ ਕਿਹੜਾ ਮਿਲ ਪਾਂ, ਹੂੰ ਤੇ ਮੈਂ ਇਹਨਾਂ ਲੋਕਾਂ ਨਾਲ ਮੇਰਾ ਪਿਆਰ ਬਹੁਤ ਜ਼ਿਆਦਾ। ਇਹਨਾਂ ਨੂੰ ਵੀ ਨਹੀਂ ਛੱਡ ਕੇ ਜੀ ਕਰਦਾ ਹਾਂਜੀ ਵੀ ਮੈਂ ਉੱਧਰ ਹੀ ਰਵਾਂ। ਹੂੰ ਮੇਰਾ ਤਾਂ ਆਈ ਆ ਵੀ ਕਿਹੜਾ ਮਿਲ ਪਾਉਂਦਾ ਨਹੀਂ, ਫਿਰ ਮੈਂ ਇੱਧਰ ਵੀ ਆਵਾਂ ਉੱਧਰ ਵੀ ਜਾਵਾਂ। ਹੂੰ ਸਾਡਾ ਆਉਣਾ ਜਾਣਾ ਤਾਂ ਹੋ ਜਾ ਆਉਣਾ ਜਾਣਾ। ਜੀ, ਮੇਰਾ ਇੱਥੇ ਹੀ ਆ। ਹਾਂਜੀ ਮੈਨੂੰ ਪਾਲਿਆ ਲੋਕਾਂ ਨੇ। ਮਿੱਟੀ ਇਹੀ ਹੈ ਤੁਹਾਡੀ। ਇੱਕ ਆਖਰੀ ਸਵਾਲ ਹੈ, ਇਸ ਸਭ ਦੇ ਦੌਰਾਨ ਤੁਹਾਡੇ ਹਿਸਾਬ ਨਾਲ ਤੁਸੀਂ ਕੀ ਪਾਇਆ ਤੇ ਕੀ ਖੋਇਆ? ਹਾਂ, ਕੀ ਗਵਾਇਆ ਤੁਸੀਂ ਤੇ ਕੀ ਬਣਾਇਆ ਤੁਸੀਂ? ਅਸੀਂ ਜੀ, ਮੈਂ
ਸੀਰੀ ਸੂਰੀ ਰਾਦਾ ਸੀਗਾ ਪਹਿਲਾਂ ਆਪਣਾ ਮਾਰਮੂਰ ਚਾਰਦਾ ਸੀ ਜੀ ਤੇ ਜਿਹੜਾ ਫਿਰ ਮੈਂ ਉਸ ਤੋਂ ਬਾਅਦ ਜਦੋਂ ਵਿਆਹ ਕੀਤੇ ਹੂੰ ਤੇ ਜ਼ਮੀਨ ਵੇਖ ਬੁੱਕ ਗਈ ਸਾਰੀ ਉਹਨਾਂ ਦੀ ਵੀ ਹੂੰ, ਤੇ ਮੈਂ ਕਿਹਾ ਜਦੋਂ ਇਹਨਾਂ ਕੋਲੇ ਨਹੀਂ ਰਹੀ ਤੇ ਮੈਂ ਵੀ ਨਹੀਂ ਰੱਖੀ ਹੂੰ, ਉਹਨਾਂ ਨੂੰ ਦੇ ਦਿੱਤੀ ਪੈਸਾ ਧੇਲਾ ਜਿਹੜਾ ਮੈਂ ਕਰਦਾ ਸੀ ਹੂੰ, ਉਹਨਾਂ ਨੂੰ ਦੇ ਜਾਂਦਾ ਸੀ ਹੂੰ, ਹੁਣ ਵੀ ਜਿੰਨਾ ਮੈਂ ਜਵਾਕ ਛੋਟੇ ਛੋਟੇ ਵੀ ਮੈਨੂੰ ਇਹਨਾਂ ਨੇ ਭਰਾ ਹੀ ਬਣਾਇਆ ਹੂੰ। ਸਾਂਭਿਆ ਤੇ ਮੈਂ ਕੁਛ ਨਹੀਂ ਰੱਖਿਆ ਆਪਣੇ ਕੋਲੇ ਬਸ ਪਿਆਰ ਹੀ ਖੱਟਿਆ ਤੁਸੀਂ ਪੈਸਾ ਪੂਸਾ ਛੋਟੀ ਚੀਜ਼ ਆ ਪਿਆਰ ਖੱਟਿਆ ਤਾਂ ਹੀ ਅੱਜ ਸਾਰੀ ਦੁਨੀਆ 'ਚ ਕਹਾਣੀ ਹੈ ਸ਼ੱਕ ਲੋਕਾਂ ਨੂੰ ਪੁੱਛ ਲਓ ਜੇ ਮੈਂ ਪੈਸਾ ਰੱਖਿਆ ਹੋਵੇ ਕੋਲੇ ਹੂੰ ਉਹਨਾਂ ਨੂੰ ਦੇ ਦਿੰਦਾ ਸੀ ਮੈਨੂੰ ਸਾਂਭਦੇ ਸੀ ਲੀੜਾ ਕੱਪੜਾ ਧੋਂਦੇ ਸੀ ਹੂੰ ਨਵਾਉਂਦੇ ਸੀ ਸਭ ਕੁਝ ਕਰਦੇ ਸੀ ਕਿਉਂ ਆਹੀ ਗੱਲ ਜੀ ਨੇ ਹੂੰ। ਇਹਨੇ ਤਾਂ ਭਤੀਜੇ ਹੀ ਪਾਲਿਆ ਜੀ ਇੱਕ ਮੈਂ ਕੱਲਾ ਥਾਂ ਲਿਆ ਮੁੱਢ ਅੱਛਾ ਜੀ ਉੱਥੇ ਹੁਣ ਘਰ ਪਾਇਆ ਵਾ ਉੱਥੇ ਰਹਿਣਾ ਇਹਦਾ ਵਾ ਜਵਾਕਾਂ ਨੂੰ ਕੋਈ ਪਟਵਾਰੀ ਦੇ ਜਾਣਾ ਦਿਨੇ ਦਿਨੇ ਸਿੱਧਾ ਸਿੱਧਾ ਹੱਥ ਨੇ ਆ ਕੇ ਘਰੇ ਪੈ ਜਾਣਾ ਹੂੰ ਮੈਨੂੰ ਪਾਣੀ ਦਿੱਤਾ ਦਿੰਦਾ ਮੇਰਾ ਮੰਜਾ ਵਿਛਾਇਆ ਹੂੰ ਜੀ ਸਾਰਾ ਕੁਝ ਕਰਦੇ ਆ ਫਿਰ ਮੈਂ ਪੈਸਾ ਤੇ ਉਹਨਾਂ ਨੂੰ ਦੇਣਾ ਸੀ ਮੈਂ ਰੱਖ ਕੇ ਕੀ ਕਰਨਾ ਸੀ ਠੀਕ ਹੈ ਤੇ ਫਿਰ ਜਦੋਂ ਪੜਾ ਹੋਰ ਮੈਂ ਕਿਹਨੂੰ ਦੇਣਾ ਸੀ ਬਿਲਕੁਲ ਜਵਾਕਾਂ ਨੂੰ ਦੇ ਦੇਣਾ ਐਂ ਬਹੁਤ ਵਧੀਆ